मैं अपने 4 पैसे इकट्ठे करता, मैं अपने परिवार बारे सोचा, मैं बाकी सारा कुछ जावे खूह खाते च मैं की लेना। ठीक है, मैं भी उन्होंने वांगू रह सकता सी, मैं पिंड च, मैं पिंड च की रहना यार, मैं तो उत्थे जाना। ठीक है, इत्थे गल्लां करके सोशल मीडिया से मैं कह रहा हूँ फलाने तो वो है तो कह सकता, आप तुसी जो मर्जी करो, है ना, स्मार्टफोन पिछे वोटा पाओ, है ना, होर चीज़ा पिछे वोटा पाओ, दारू पिछे वोटा पाओ, जो दूजे ने पा लिया तो हाँ बई उसा भी पुछ के लो, ऐ नहीं हुंदा मेरा भी। सोशल मीडिया से सारा प्रचार भी इदा समाज इदा होना चाहिए, समाज सरकार तो घटिया ने जी, फलाने घटिया ने, फुद्दू ने जी, फलाने ने, धमके ने, तो फिर इन्हों सही कौन करूँगा बई? भाई कांग्रेस ही क्यों? सारे जवाब देना मेरे, सारे जवाब देना, एक एक गल का जवाब दे, जवाब देने वास्ते ही आया मैं। तुम ये कह रहे हो भी 1984 का कतलेआम हो गया जी, फलाना हो गया, तू भुल गया, तू गदारी की, मैं तो पार्टी कल ज्वाइन की है वीरे, 21 कल कि तरीक सी जी, तो मैं तो कल पार्टी ज्वाइन करी है वीरे 2021 के बच्चे आके। 1984 तो बाद 3 बारी सरकार बन गई कांग्रेस की, तो 3 बारी सरकार बनाने वाले वो गदार ने या मैं गदार? कांग्रेस ज्वाइन करी जे मैं ना करता, एक पार्टी हैगी है जे मोहन नाल ज्वाइन कर लेंदा तो तुसी उन्हें कहना सी वो तुसी बेअदबी वाला नारे फिर दो। फिर मैं किसी का पक्ष नहीं लै रहा, मैं मुकदी गल यह है भी यार तुसी किसी नूं दल्ला, किसी नूं गद्दार, किसी नूं ठाठा ठाठा कहना बहुत सौखा हुंदा। जे तलाब साफ करना तो तलाब के उतरना पैना, जे कोई उतरदा तो उन्होंने तुम सर्टिफिकेट बनने लग जाने, मैं कोई परवाह नहीं भाई, कोई इशू नहीं, मैं जिंदगी दे नैगेटिविटी ही देखी है तो मैं इस ही बनया हुआ। 295 गाने भी मैं थोड़ा ठोक के कहा कि कौन कुत्ता कौन दला कंजरिया कहने इतने सर्टिफिकेट देने फेसबुक पर, सर्टिफिकेट तो मैं मिलने ने ना मैं सर्टिफिकेटा की परवाह है, इन्हों चीज़ों का मैं कोई फर्क नहीं है, क्योंकि मैं पता भी मैं साफ दिल नाल तरीके नाल, है ना, अपने उस हिसाब किताब नाल चल रहे हैं जिहड़ा मैं पता है कि मैं करना की है की नहीं करना। जदों तुसीं इत्थे रहिंदे हो ना उदों तक तुहानूं इह लगदा हुंदा वी यार इह तां दूर है, हुण कई मेरे भरा ने बाहरों कई आंदे ने वी यार फुद्दू सरकारां ने, इह फलाना ने, इह धमका ने, इह ने, भाई यार फिर सोशल मीडिया ते बोल के की होजू? जे सरकारां सिस्टम बदलना है पहला बी द पार्ट ऑफ द सिस्टम। प्यार भाई सत श्रीकाल जी सारे नूं, लाइव होया मैं अज ते होना जरूरी भी सी एट दिस मोमेंट, ते कल दा तुहानूं सारे नूं पता शाबाशी मिल रही है बहुत, मैनूं सर्टिफिकेट दिते जा रहे ने, इधरों उधरों बई तू ऐ करता गदारी करती फलाना करता धमका करता। लाइव मैं होना सी, लाइव कोई मैं किसी सफाई देने वास्ते जा सही बनने वास्ते सच्चा बनने वास्ते या पोचे मारने वास्ते मैं लाइव नहीं होया, मेरे नाल थोड़े बहुत लोग जुड़े ने जिन्होंने प्यार करके मैं इत्थे बैठा, तो जिहड़े जिन्हां नाल मेरे दिलों रिश्ता है जिहड़े मेरे नाल जुड़े हुए ने, मेरा एक फर्ज बनता भी मैं उन्होंने जो जो उन्होंने क्वेश्चन ने तो उन्होंने मैं क्लीयर करा, क्योंकि ये नहीं है भी मैं कल ही हाँ मैं कला सारा कुछ कर लूँगा, क्योंकि जोड़े बंदे शुरू तो मेरे नाल ने उन्होंने मेरा एक क्लीयर जिन्होंने मैं हूँ तक सपोर्ट किया उन्होंने क्लीयर करना बनता सी ये क्यों किया या क्यों नहीं किया। कल दिया मैं तो बैटरमेंट वास्ते मैं यानी कि सोच के किया सब कुछ भी है ना कुछ चंगा करांगे, है ना भाई कांग्रेस ही क्यों? सारे जवाब देना मेरे, मैं सारे जवाब देना, एक एक गल का जवाब दो, जवाब देने वास्ते ही आया मैं, क्योंकि जो तुम बैठे होने उदो कल कल बंद यानी कि मैं कल दिया सुनी रहा मैं देख रहा भी की प्रतिक्रिया हो रही है, तो मैं इस चीज़ का पता से भी की कुछ होना है की कुछ गल् होनी है की कुछ बोलिया जाऊगा, है ना, तो किमें किमें सारिया चीज़ा हो गई, मैंने सारा कुछ पता से उस चीज़ बारे भी आह चीज़ आह फेस हो गए, तो मैं 4 साल हो गए मेरे को मैं यही कुछ ही देखे
ਲਾਈਫ ਦੇ ਵਿੱਚ ਸਭ ਤੋਂ ਪਹਿਲਾਂ ਮੈਨੂੰ ਕੱਲ੍ਹ ਦੇ ਯਾਨੀ ਕਿ ਸਭ ਤੋਂ ਵੱਡੇ ਸਰਟੀਫਿਕੇਟ ਜਿਹੜੇ ਮੈਂ ਇਹਨਾਂ ਤੋਂ ਗੁਜ਼ਾਰਿਆ ਬਾਈ, ਫਲਾਨਾ ਹੈਗਾ, ਕਿਹੜੀ ਗੱਲ ਤੋਂ ਗੁਜ਼ਾਰਾਂ ਬਾਈ, ਕਾਂਗਰਸ ਜੁਆਇਨ ਕਰ ਲਈ ਬਾਈ। ਕਾਂਗਰਸ ਤਾਂ 1984 ਉਹਨਾਂ ਦੀ ਕਾਤਲਾਂ ਦੀ ਜ਼ਿੰਮੇਵਾਰ ਹੈ, ਸਿੱਖ ਕਤਲੇਆਮ ਦੇ ਵਿੱਚ ਉਹ ਉਹਨਾਂ ਦਾ ਹਿੱਸਾ ਰਿਹਾ। ਪਹਿਲੀ ਗੱਲ ਮੈਂ ਪੁੱਛਣਾ ਚਾਹੁੰਦਾ, ਸ਼ਾਇਦ ਜੇ ਕਿਸੇ ਮੇਰੇ ਵੀਰ ਨੇ ਧਿਆਨ ਨਾਲ ਪੜ੍ਹਿਆ ਹੋਵੇ, ਸਾਡਾ ਸਿੱਖਾਂ ਦਾ ਕਤਲੇਆਮ ਕੀਤਾ ਕਿਹਨੇ ਨਹੀਂ, ਕਿਹੜੇ ਕਿਹੜੇ ਬੰਦੇ ਅੱਜ ਜੋ ਪੰਥਕ ਬਣੇ ਬੈਠੇ ਨੇ, ਜੋ ਅੱਜ ਪੰਥਕ ਧਿਰਾਂ ਚਲਾ ਰਹੇ ਨੇ, ਕੀ ਉਹਨਾਂ ਨੇ ਸਾਡਾ ਕਤਲੇਆਮ ਨਹੀਂ ਕੀਤਾ? ਠੀਕ ਹੈ, ਚਲੋ ਇਹ ਜੋ ਚੀਜ਼ ਗਲਤ ਹੈ, ਦੇਖੋ ਆਲਵੇਜ਼ ਮੈਂ ਗਲਤ ਠੋਕ ਕੇ ਕਹੀ ਹੈ ਵੀ ਇਹ ਗਲਤ ਹੈ, ਅਤੇ ਅੱਗੇ ਵੀ ਕਹੂੰਗਾ, ਇੰਨੀ ਕੁ ਮੇਰੇ 'ਚ ਹਿੰਮਤ ਹੈਗੀ ਹੈ। ਠੀਕ ਹੈ, ਇੰਨਾ ਕੁ ਤੁਹਾਨੂੰ ਮੇਰਾ ਵੀ ਪਤਾ ਵੀ ਮੈਂ ਕਿਹੋ ਜਿਹੀ ਬਿਰਤੀ ਦਾ ਆਦਮੀ ਹਾਂ। ਠੀਕ ਹੈ, ਜੋ ਗਲਤ ਸੀ ਉਹ ਗਲਤ ਹੈ, ਅੱਜ ਵੀ ਗਲਤ ਹੈ ਅਤੇ ਕੱਲ੍ਹ ਨੂੰ ਵੀ ਗਲਤ ਰਹੋ। ਠੀਕ ਹੈ, ਜੇ ਕੱਲ੍ਹ ਨੂੰ ਵੀ ਕੁਛ ਮੇਰੇ ਨਾਲ ਦੇ ਕੁਛ ਗਲਤ ਕਰਨਗੇ ਤਾਂ ਮੈਂ ਉਹਨਾਂ ਨੂੰ ਵੀ ਠੋਕ ਕੇ ਕਹੂੰਗਾ ਵੀ ਇਹ ਗਲਤ ਹੈ। ਠੀਕ ਹੈ, ਅਤੇ ਇਸ ਚੀਜ਼ ਦੇ ਵਿੱਚ ਮੇਰਾ ਸਾਥ ਨਹੀਂ ਹੈਗਾ ਕਿ ਜਿਹੜੇ ਅੱਜ ਪੰਥਕ ਬਣੇ ਫਿਰਦੇ ਆ ਕਿ ਉਹਨਾਂ ਨੇ 84 ਦੇ ਕਤਲੇਆਮ ਦੇ ਵਿੱਚ ਉਹਨਾਂ ਦਾ ਹਿੱਸਾ ਨਹੀਂ ਹੈਗਾ। ਅਤੇ ਦੂਜੀ ਗੱਲ, ਤੁਸੀਂ ਇਹ ਕਹਿ ਰਹੇ ਹੋ ਵੀ 1984 ਦਾ ਕਤਲੇਆਮ ਹੋ ਗਿਆ ਜੀ, ਫਲਾਨਾ ਹੋ ਗਿਆ, ਤੂੰ ਭੁੱਲ ਗਿਆ, ਤੂੰ ਗਦਾਰੀ ਕੀਤੀ। ਮੈਂ ਤਾਂ ਪਾਰਟੀ ਕੱਲ੍ਹ ਜੁਆਇਨ ਕੀਤੀ ਹੈ ਵੀਰੇ, 21 ਕੱਲ੍ਹ ਕਿੰਨੀ ਤਰੀਕ ਸੀਗੀ, ਅਤੇ ਮੈਂ ਤਾਂ ਕੱਲ੍ਹ ਪਾਰਟੀ ਜੁਆਇਨ ਕਰੀ ਹੈ ਵੀਰੇ 2021 ਦੇ ਵਿੱਚ ਆ ਕੇ। 1984 ਤੋਂ ਬਾਅਦ 3 ਵਾਰੀ ਸਰਕਾਰ ਬਣ ਗਈ ਕਾਂਗਰਸ ਦੀ, ਅਤੇ 3 ਵਾਰੀ ਸਰਕਾਰ ਬਣਾਉਣ ਵਾਲੇ ਉਹ ਗਦਾਰ ਨੇ ਜਾਂ ਮੈਂ ਗਦਾਰ ਹਾਂ, ਇਹ ਗੱਲ ਦੱਸੋ ਮੈਨੂੰ। ਪ੍ਰੋਪੋਗੰਡਾ ਨਾ ਕਰਿਆ ਕਰੋ ਮੇਰਾ ਵੀਰ। ਠੀਕ ਹੈ, ਜੇ ਚੀਜ਼ਾਂ ਤੁਹਾਡੇ 'ਤੇ ਆਉਣ ਲੱਗੀਆਂ, ਠੀਕ ਹੈ, ਅੱਜ ਕੱਲ੍ਹ ਆਪਾਂ ਇਹ ਸੋਚਦੇ ਹਾਂ ਵੀ ਫਲਾਨੇ ਨਾਲ ਗੱਲ ਕਰੀਏ ਯਾਰ ਉਹਨੂੰ, ਹੈ ਨਾ, ਮੈਨੂੰ ਪਤਾ ਹੈ ਮੇਰੇ ਬਾਰੇ ਤਾਂ ਪੁਆਇੰਟ ਚਾਹੀਦਾ ਹੁੰਦਾ ਸਾਰਿਆਂ ਨੂੰ ਇੱਕ, ਵੀ ਜੇ ਮੈਂ ਕੁਛ ਕਰ ਲਿਆ ਤਾਂ ਵੀ ਇਹਨੇ ਕਿਉਂ ਕਰਿਆ, ਹੈ ਨਾ। ਸੋ ਮੈਂ ਤਾਂ ਛੋਟੇ ਛੋਟੇ ਕੁਐਸਚਨ ਪੁੱਛਣੇ ਨੇ, ਜੇ ਤੁਹਾਨੂੰ ਠੀਕ ਲੱਗੇ, ਹੈ ਨਾ, ਤਾਂ ਮੈਨੂੰ ਉਸ ਚੀਜ਼ਾਂ ਦਾ ਜਵਾਬ ਦਿਓ, ਹੈ ਨਾ। 3 ਵਾਰੀ ਵੋਟਾਂ ਪਾਉਣ ਵਾਲੇ ਕੌਣ ਲੋਕ ਸੀਗੇ, ਉਹ ਕੀ ਉਹ ਗਦਾਰ ਸੀ, ਐਤਕੀ ਵੀ ਸਰਕਾਰ ਸੀ, ਲੋਕਾਂ ਨੇ ਵੋਟਾਂ ਪਾਈਆਂ, ਉਹ ਤਾਂ ਮੈਂ ਕਾਂਗਰਸ ਜੁਆਇਨ ਨਹੀਂ ਸੀ ਕੀਤੀ, ਨਾ ਮੈਂ ਵੋਟਾਂ ਪਾਈਆਂ ਸੀ, ਨਾ ਮੇਰੀ 3.5 ਜਣੇ ਦੀਆਂ ਵੋਟਾਂ ਨਾਲ ਉਹ ਸਰਕਾਰ ਬਣੀ, ਤਾਂ ਉਹ ਕੌਣ ਲੋਕ ਸੀ ਯਾਰ। ਦੋਹਰਾ ਸਟੈਂਡਰਡ ਨਾਲ ਲੈ ਕੇ ਚੱਲਿਆ ਕਰੋ ਮੇਰਾ ਵੀਰ, ਹੈ ਨਾ। ਮੈਨੂੰ ਪਤਾ ਜਿੰਨਾ ਜਿਸਦਾ ਨਾਮ ਹੁੰਦਾ ਉਸਨੂੰ ਉਸ ਚੀਜ਼ ਦੀ ਵੈਲਿਊ ਦੇਣੀ ਪੈਂਦੀ ਹੈ, ਠੀਕ ਹੈ ਨਾ। ਮੈਂ ਸਮਝ ਰਿਹਾ ਸਾਰੀਆਂ ਚੀਜ਼ਾਂ ਨੂੰ ਵੀ ਕੀ ਕੁਛ ਚੱਲ ਰਿਹਾ, ਮੈਂ ਕੋਈ ਬੱਚਾ ਨਹੀਂ ਹੈਗਾ ਜਾਣ ਵੀ ਮੈਨੂੰ ਪਤਾ ਨਹੀਂ ਕੁਛ, ਮੈਂ ਸਾਰਾ ਕੁਛ ਸੋਚ ਸਮਝ ਕੇ ਹੀ ਇਹ ਫੈਸਲਾ ਲਿਆ, ਅਤੇ ਉਹ ਮੈਂ ਫੈਸਲਾ ਕਿਉਂ ਲਿਆ ਮੈਂ ਤੁਹਾਨੂੰ ਉਹਦਾ ਵੀ ਰੀਜ਼ਨ ਦੱਸੂੰਗਾ। ਹੁਣ ਮੈਨੂੰ ਸਾਰੇ ਕਹਿੰਦੇ ਵੀ ਤੂੰ ਕਾਂਗਰਸ ਜੁਆਇਨ ਕੀਤੀ, ਦੂਜੀਆਂ ਪਾਰਟੀਆਂ ਕਿਉਂ ਨਹੀਂ ਜੁਆਇਨ ਕੀਤੀਆਂ, ਉਹਦਾ ਵੀ ਜਵਾਬ ਦਿੰਦਾ। ਕਾਂਗਰਸ ਜੁਆਇਨ ਕਰੀ ਜੇ ਮੈਂ ਨਾ ਕਰਦਾ, ਇੱਕ ਪਾਰਟੀ ਹੈਗੀ ਹੈ ਜੇ ਮੈਂ ਉਹ ਨਾਲ ਜੁਆਇਨ ਕਰ ਲੈਂਦਾ ਤਾਂ ਤੁਸੀਂ ਉਹਨੂੰ ਕਹਿਣਾ ਸੀ ਉਹ ਤੁਸੀਂ ਬੇਅਦਬੀ ਵਾਲਾ ਨਾਲ ਰਲੇ ਫਿਰਦੇ ਹੋ, ਬੇਅਦਬੀ ਇਹ ਤਾਂ ਬੇਅਦਬੀ ਕਰੀ ਹੈ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਪਾੜੇ ਆ। ਇੱਕ ਪਾਰਟੀ ਨੇ ਹੋਰ ਅਪਰੋਚ ਕਰਿਆ ਸੀ ਉਹਨੂੰ, ਉਹਦੇ ਨਾਲ ਜੇ ਕਹਿਣ ਰਲਦਾ ਫਿਰ ਤੁਸੀਂ ਕਹਿਣਾ ਸੀ ਕਿਸਾਨਾਂ ਦੇ ਵਿਰੋਧੀ ਹੈ, ਇਹ ਇੰਨੇ ਕਿਸਾਨ ਮਰੇ ਯਾਰ ਤੂੰ ਇਹਦੇ ਨਾਲ ਰਲ ਗਿਆ ਫਿਰ ਵੀ ਗਦਾਰ। ਇੱਕ ਪਾਰਟੀ ਹੋਰ ਸੀ ਉਹਨੂੰ ਤੁਸੀਂ RSS ਦੀ ਬੀ ਟੀਮ ਕਹਿੰਦੇ ਹੋ, ਉਹਦੇ ਨਾਲ ਰਲ ਗਿਆ ਫਿਰ ਵੀ ਕਹਿਣਾ ਉਹ ਯਾਰ ਤਾਂ ਫਲਾਨਾ ਆਜ਼ਾਦ ਖੜ ਗਿਆ, ਤਾਂ ਫਿਰ ਤੁਸੀਂ ਕਹਿਣਾ ਸੀ ਯਾਰ ਤੂੰ ਆਜ਼ਾਦ ਲੋਕਾਂ ਦੀਆਂ ਵੋਟਾਂ ਲੈ ਕੇ ਕੀ ਕਰੇਗਾ, ਤੇਰੇ ਕੋਲ ਕੋਈ ਸਿਸਟਮ ਨਹੀਂ, ਉੱਤੇ ਤੇਰੀ ਗੱਲ ਨਹੀਂ ਬਣਨੀ, ਕਿਉਂ ਐਵੇਂ ਲੋਕਾਂ ਦੀਆਂ ਵੋਟਾਂ ਖਰਾਬ ਕੀਤੀਆਂ, ਠੀਕ ਹੈ ਨਾ। ਸੋ ਇਹ ਸਾਰੀਆਂ ਚੀਜ਼ਾਂ ਨੇ ਮੇਰਾ ਭਰਾ, ਤੁਸੀਂ ਮੈਨੂੰ ਦੱਸ ਦਿੰਦੇ, ਤੁਸੀਂ ਮੈਨੂੰ ਹੁਣ ਵੀ ਦੱਸ ਦਿਓ ਵੀ ਕਿਹੜਾ ਸਹੀ ਹੈ, ਠੀਕ ਹੈ ਨਾ ਮੇਰਾ ਭਰਾ। ਕੋਈ ਵੀ ਬੰਦਾ ਜੇ ਕੋਈ ਸਟੈਪ ਲੈ ਰਿਹਾ ਉਹ ਕੋਈ ਬੇਵਕੂਫ ਹੋ ਕੇ ਨਹੀਂ ਲੈਂਦਾ ਮੇਰਾ ਵੀਰ, ਠੀਕ ਹੈ। ਕੰਡੀਸ਼ਨਸ ਦੇਖੀਆਂ, ਮੈਂ 3 ਸਾਲ ਹੋ ਗਏ ਇੱਥੇ ਰਹਿ ਰਿਹਾ ਨੂੰ, ਠੀਕ ਹੈ। ਮੈਨੂੰ ਪਹਿਲਾਂ ਕੋਈ ਇੰਟਰਸਟ ਨਹੀਂ ਸੀ ਵੀ ਕੀ ਚੱਲੀ ਜਾਂਦਾ, ਹੁਣ ਤੱਕ ਇੰਟਰਸਟ ਨਹੀਂ ਸੀ, ਠੀਕ ਹੈ। 3 ਸਾਲ ਹੋ ਗਏ ਇੱਥੇ ਰਹਿਣਾ, ਇੱਥੇ ਹਰੇਕ ਤੀਜਾ ਬੰਦਾ, ਜਦੋਂ ਤੁਸੀਂ ਕਿਸੇ ਸਿਸਟਮ 'ਚ ਤਰੱਕੀ ਕਰਕੇ ਜਾਂਦੇ ਹੋ ਨਾ, ਤੁਸੀਂ ਆਪਣੇ ਪਿੰਡ ਨੂੰ ਤਰੱਕੀ ਕਰਦੇ ਹੋ, ਤੁਸੀਂ ਕੁਛ ਬਣਦੇ ਹੋ, ਇੱਥੇ ਹਰੇਕ ਇੱਕ ਪੁਲਿਸ ਅਫਸਰ ਵੀ ਇਹ ਚਾਹੁੰਦੇ ਵੀ ਯਾਰ ਇਹਨੂੰ ਸਾਡੇ ਜੇਬ 'ਚ ਪਾ, ਇਹ ਮੇਰੇ ਤੋਂ ਸਟੇਜ 'ਤੇ ਵੀ ਪੁੱਛ ਕੇ ਚੜਿਆ ਕਰੇ, ਠੀਕ ਹੈ। 3 ਸਾਲਾਂ ਦੇ ਵਿੱਚ ਮੇਰੇ 'ਤੇ 6 ਪਰਚੇ ਹੋਏ, 6 ਪਰਚਿਆਂ ਦੇ ਵਿੱਚੋਂ ਕੀ ਉਹਨਾਂ ਦਾ ਸੀਗਾ ਕਿਸੇ ਦਾ, ਕੁਛ ਵੀ ਨਹੀਂ ਸੀ, ਘਰ ਬੈਠਿਆਂ ਦੇ ਪਰਚੇ। ਸੋ ਇਹ ਲੋਕ ਜਿੰਨਾ ਪ੍ਰੈਸ਼ਰ ਮੈਂ ਦੇਖਿਆ, ਮੈਨੂੰ ਐਂ ਲੱਗਦਾ ਉਦੋਂ ਜੇ ਮੇਰੇ ਨਾਲ ਇਹੋ ਜਿਹਾ ਕੁਛ ਹੋ ਸਕਦਾ ਤਾਂ ਦੂਜੇ ਲੋਕਾਂ ਨਾਲ ਕਿੰਨਾ ਕੁਛ ਹੁੰਦਾ ਹੋਣਾ, ਹੈ ਨਾ। ਸੋ ਇਹ ਚੀਜ਼ਾਂ ਨੇ। ਅਤੇ ਤੀਜੀ ਗੱਲ, ਤੁਸੀਂ ਇਹ ਕਹਿ ਰਹੇ ਹੋ ਵੀ ਇਹ ਤਾਂ ਜੀ ਐਂ ਕਰਕੇ ਗਲਤ ਹੈ ਫਲਾਨਾ ਧਮਕਾ, ਫਿਰ ਯਾਰ ਮਨਮੋਹਨ ਸਿੰਘ ਵੀ ਤਾਂ ਐਸੇ ਪਾਰਟੀ ਨੇ ਦਿੱਤਾ ਸੀ, ਉਹ ਚੀਜ਼ ਤਾਂ ਤੁਸੀਂ ਕਰੇ, ਠੀਕ ਹੈ। ਮੈਂ ਕਿਸੇ ਦਾ ਪੱਖ ਨਹੀਂ ਲੈ ਰਿਹਾ, ਮੈਂ ਮੁੱਕਦੀ ਗੱਲ ਇਹ ਹੈ ਵੀ ਯਾਰ ਤੁਸੀਂ ਕਿਸੇ ਨੂੰ ਦੱਲਾ, ਕਿਸੇ ਨੂੰ ਗੱਦਾਰ, ਕਿਸੇ ਨੂੰ ਠਾਠਾ ਠਾਠਾ ਕਹਿਣਾ ਬਹੁਤ ਸੌਖਾ ਹੁੰਦਾ। ਅੱਜ ਕੱਲ੍ਹ ਪਤਾ ਕੀ ਟ੍ਰੈਂਡ ਚੱਲਿਆ ਹੋਇਆ ਵੀ ਸੋਸ਼ਲ ਮੀਡੀਆ 'ਤੇ ਸਾਰਾ ਪ੍ਰਚਾਰ ਵੀ ਇੱਦਾਂ, ਸਮਾਜ ਇੱਦਾਂ ਹੋਣਾ ਚਾਹੀਦਾ, ਸਮਾਜ ਸਰਕਾਰਾਂ ਤਾਂ ਘਟੀਆਂ ਨੇ ਜੀ, ਫਲਾਨੇ ਘਟੀਆਂ ਨੇ,
ਕਟੀਆਂ ਨੇ, ਇਹ ਫੁੱਦੂ ਨੇ ਜੀ, ਫਲਾਣੇ ਨੇ, ਧਮਕੇ ਨੇ, ਅਤੇ ਫਿਰ ਇਹਨਾਂ ਨੂੰ ਸਹੀ ਕੌਣ ਕਰੂਗਾ ਬਾਈ? ਕਿ ਸੋਸ਼ਲ ਮੀਡੀਆ 'ਤੇ ਗਾਲ ਕੱਢ ਕੇ, ਸੋਸ਼ਲ ਮੀਡੀਆ 'ਤੇ ਐਂ ਕਹਿ ਕੇ ਵੀ ਇਹ ਤਾਂ ਘਟੀ, ਇੱਥੇ ਗੱਲ ਮੁੱਕ ਜੂ, ਕਿੱਥੋਂ ਸੁਧਾਰ ਹੋ ਗਿਆ ਸਾਰਾ ਕੁਛ? ਜੇ ਕੁਛ ਬਦਲਣਾ ਮਿੱਤਰਾ ਤਾਂ ਦਲਦਲ 'ਚ ਪੈਣਾ ਪੈਂਦਾ, ਠੀਕ ਹੈ ਨਾ? ਅਤੇ ਮੈਂ ਕੋਈ ਇਹ ਨਹੀਂ ਕੀਤਾ ਵੀ ਜਦੋਂ ਮੇਰਾ ਸਿੰਗਿੰਗ ਕਰੀਅਰ ਮੁੱਕ ਗਿਆ, ਦੂਜੇ ਕਲਾਕਾਰਾਂ ਵਾਂਗੂ ਮੈਂ ਜਾ ਕੇ ਪਾਰਟੀ 'ਚ ਰਲ ਗਿਆ ਵੀ ਚੱਲ ਹੁਣ ਇੱਧਰੋਂ ਸਹੀ ਕਰਾਂ, ਜਮਾਂ ਪੀਕ 'ਤੇ ਬੈਠਾ ਇਸ ਵਕਤ, ਅੱਜ ਵੀ ਸ਼ੋਅ ਹੈ ਨੋਇਡਾ ਦੇ ਵਿੱਚ ਮੇਰਾ, ਸੋਲਡ ਆਊਟ ਹੈ, ਠੀਕ ਹੈ ਨਾ? ਅਤੇ ਮੈਂ ਇਹ ਪੰਗਾ ਕਿਉਂ ਲਿਆ? ਕਿਉਂਕਿ ਮੇਰੇ ਮਨ ਦੇ ਵਿੱਚ ਕੁਛ ਨਾ ਕੁਛ ਸੀਗਾ, ਠੀਕ ਹੈ? ਮੈਂ ਮੇਰੇ ਦਿਮਾਗ ਦੇ ਵਿੱਚ ਜਿਹੜੀਆਂ ਚੀਜ਼ਾਂ ਮੈਂ ਸੋਚੀਆਂ ਹੋਈਆਂ ਸੀ ਮੈਂ ਉਹ ਕਰਨੀਆਂ ਨੇ, ਠੀਕ ਹੈ ਨਾ? ਮੈਂ ਵੀ ਕਹਿ ਸਕਦਾ ਸੀ ਗਾਣਿਆਂ 'ਚ, ਮੈਂ ਵੀ ਕਹਿਤਾ ਲੀਡਰ ਨੇ ਇੱਥੇ ਹੱਕਦਾਰ ਗੋਲੀ ਦੇ, ਲੀਡਰ ਹੱਕਦਾਰ ਗੋਲੀ ਦੇ ਕਹਿ ਕੇ ਗੱਲ ਨਿਬੜ ਗਈ, ਇਹਨੂੰ ਸਹੀ ਕੌਣ ਕਰੂਗਾ? ਮੈਂ ਤੁਹਾਨੂੰ ਵੀ ਕਹਿਣਾ ਤੁਸੀਂ ਵੀ ਆਓ, ਚੰਗੇ ਬੰਦਿਆਂ ਦੀ ਲੋੜ ਆ, ਜੇ ਤੁਸੀਂ ਇੱਥੇ ਆਪਾਂ ਇੱਥੇ ਗਾਲਾਂ ਕੱਢ ਕੇ ਸੋਸ਼ਲ ਮੀਡੀਆ 'ਤੇ ਗਾਲ ਕੱਢ ਕੇ, ਫਲਾਨਾ ਦੱਲਾ ਜੀ, ਫਲਾਨਾ ਗਦਾਰ ਹੈ ਜੀ, ਇਹ ਵਿਕ ਗਿਆ ਜੀ, ਆਹ ਸੀਐਮ ਤਾਂ ਘਟੀਆ ਜੀ, ਆਹ ਸਰਕਾਰ ਤਾਂ ਬਹੁਤ ਘਟੀਆ ਜੀ, ਐਂ ਕਹਿ ਕੇ ਜੀ ਸੁਧਾਰ ਹੋਊਗਾ, ਕਦੋਂ ਦੀ ਕਹੀ ਜਾਂਦੇ ਹੋ? ਹੋਇਆ ਨਹੀਂ ਹੋਇਆ ਨਾ? ਸੋ ਯਾਰ ਜੇ ਤੁਹਾਨੂੰ ਇੰਨਾ ਕੁਛ ਕਰਕੇ ਨਹੀਂ ਕੁਛ ਹੋ ਰਿਹਾ ਤਾਂ ਉਹ ਕਿਵੇਂ ਹੋਊਗਾ? ਠੀਕ ਹੈ, ਜੇ ਤਲਾਬ ਸਾਫ਼ ਕਰਨਾ ਤਾਂ ਤਲਾਬ ਦੇ ਵਿੱਚ ਉਤਰਨਾ ਪੈਣਾ, ਜੇ ਕੋਈ ਉਤਰਦਾ ਤਾਂ ਉਹਨੂੰ ਤੁਸੀਂ ਸਰਟੀਫਿਕੇਟ ਬਣਨ ਲੱਗ ਜਾਂਦੇ ਹੋ। ਮੈਨੂੰ ਕੋਈ ਪਰਵਾਹ ਨਹੀਂ ਬਾਈ, ਕੋਈ ਇਸ਼ੂ ਨਹੀਂ, ਮੈਂ ਜ਼ਿੰਦਗੀ ਦੇ ਵਿੱਚ ਨੈਗੇਟਿਵਿਟੀ ਹੀ ਦੇਖੀ ਹੈ ਅਤੇ ਮੈਂ ਇਸ 'ਚ ਵੀ ਬਣਿਆ ਹੋਇਆ, ਠੀਕ ਹੈ ਨਾ? ਮੈਨੂੰ ਪਤਾ ਵੀ ਮੇਰਾ, ਮੈਂ ਆਪਦੇ ਦਿਲੋਂ ਕੋਈ ਮਾੜੀ ਚੀਜ਼ ਸੋਚ ਕੇ ਨਹੀਂ ਗਿਆ, ਠੀਕ ਹੈ? ਮਾੜਾ ਕੋਈ ਮਾੜੇ ਕੋਈ ਅਨਸਰ ਨਹੀਂ ਸੀ ਦਿਮਾਗ ਦੇ ਵਿੱਚ ਮੇਰੇ, ਕੋਈ ਮਾੜੀ ਇੰਟੈਂਸ਼ਨ ਨਹੀਂ ਸੀ, ਅਤੇ ਮੈਨੂੰ ਉਸ ਚੀਜ਼ ਦੀ ਕੋਈ ਪਰਵਾਹ ਨਹੀਂ ਜਾਣ, ਜਿੰਨਾ ਚਿਰ ਮੈਨੂੰ ਪਤਾ ਮੇਰੇ ਪਰਮਾਤਮਾ ਨੂੰ ਪਤਾ ਮੈਂ ਠੀਕ ਹਾਂ ਯਾਰ, ਜੋ ਮੈਂ ਕੀਤਾ ਕਿਹੜੀ ਵਜ੍ਹਾ, ਮੈਂ ਕਿਉਂ ਕੀਤਾ, ਠੀਕ ਹੈ, ਉਹ ਮੈਨੂੰ ਪਤਾ। ਕੋਈ ਤੀਜਾ ਬੰਦਾ ਕਹਿ ਰਿਹਾ, ਮੈਨੂੰ ਸਿਰਫ ਆਪਣੇ ਪਰਿਵਾਰ ਨਾਲ ਫਰਕ ਪੈਂਦਾ, ਜਿਹੜੇ ਮੈਨੂੰ ਸੁਣਦੇ ਨੇ, ਜਿਹੜੇ ਮੇਰੇ ਨਾਲ ਰਹਿੰਦੇ ਨੇ, ਜਿਨ੍ਹਾਂ ਨੇ ਮੈਨੂੰ ਪਿਆਰ ਕਰਕੇ ਇਸ ਤੱਕ ਪਹੁੰਚਾਇਆ, ਅਤੇ ਉਹਨਾਂ ਨੂੰ ਮੇਰਾ ਕਲੀਅਰ ਕਰਨਾ ਬਣਦਾ ਵੀ ਮੇਰੇ ਵੀਰ ਆਹ ਚੀਜ਼ ਹੈ, ਆਹ ਚੀਜ਼। ਬਾਕੀ ਇੱਥੇ ਸਰਟੀਫਿਕੇਟ ਮੈਂ ਪਹਿਲਾਂ ਹੀ ਕਹਿੰਦਾ ਸੀਗਾ ਵੀ 295 ਗਾਣੇ 'ਚ ਵੀ ਮੈਂ ਤੁਹਾਨੂੰ ਠੋਕ ਕੇ ਕਿਹਾ ਸੀ ਵੀ ਕੌਣ ਕੁੱਤਾ ਕੌਣ ਦੱਲਾ ਕੰਜਰਿਆ ਕਹਿਣ ਇੱਥੇ ਸਰਟੀਫਿਕੇਟ ਦੇਣ ਫੇਸਬੁੱਕਾਂ 'ਤੇ। ਸਰਟੀਫਿਕੇਟ ਤਾਂ ਮੈਨੂੰ ਮਿਲਦੇ ਨੇ ਅਤੇ ਨਾ ਮੈਨੂੰ ਸਰਟੀਫਿਕੇਟਾਂ ਦੀ ਪਰਵਾਹ ਹੈ, ਠੀਕ ਹੈ, ਕਿਉਂਕਿ ਮੈਂ ਹਿੰਮਤ ਰੱਖਦਾ ਜੋ ਮੈਂ ਕਿਹਾ ਉਸ ਚੀਜ਼ 'ਤੇ ਸਟੈਂਡ ਕਰਨ ਦੀ, ਅਤੇ ਜਿੱਥੇ ਕੋਈ ਚੀਜ਼ ਗਲਤ ਹੋ ਉਹ ਗਲਤ ਹੈ, ਠੀਕ ਹੈ, ਅਤੇ ਗਲਤ ਦਾ ਖਿਲਾਫਤ ਕਰਨ ਲਈ ਅਸੀਂ ਇੱਥੇ ਹੈਗੇ ਹਾਂ, ਠੀਕ ਹੈ, ਅਤੇ ਆਲਵੇਜ਼ ਜਿਹੜੀ ਚੀਜ਼ ਗਲਤ ਉਹਨੂੰ ਠੋਕ ਕੇ ਗਲਤ ਵੀ ਕਹਾਂਗੇ, ਠੀਕ ਹੈ। ਇਹ ਨਹੀਂ ਹੈਗਾ ਵੀ ਜਾਂ ਕੋਈ ਚੁੱਪ ਕਰ ਜਾਂਗੇ ਜਾਂ ਕੁਛ ਹੋਰ ਨਾ, ਅੱਜ ਤੱਕ ਚੁੱਪ ਕਰੇ ਹਾਂ। ਜੇ ਮੈਂ ਚੁੱਪ ਕਰਨਾ ਹੁੰਦਾ ਤਾਂ ਮੈਂ ਹੁਣ ਵੀ ਇੱਥੇ ਲਾਈਵ ਨਾ ਹੁੰਦਾ, ਮੈਂ ਬਹਿ ਜਾਂਦਾ ਵੀ ਯਾਰ ਕੋਈ ਨਹੀਂ, ਮੈਂ ਤਿਆਰ ਕਰ ਲਈ ਜਾਣ, ਕੱਢੀ ਜਾਣ ਦੇ ਲੋਕਾਂ ਨੂੰ ਗਾਣਾ, ਠੀਕ ਹੈ। ਗਾਲਾਂ ਕੱਢਣਾ ਮੈਨੂੰ ਫਰਕ ਨਹੀਂ ਪੈਂਦਾ, ਪਰ ਕੁਛ ਕੁ ਲੋਕ ਨੇ ਜਿਹੜੇ ਮੈਨੂੰ ਪਿਆਰ ਕਰਦੇ ਨੇ, ਉਹਨਾਂ ਨਾਲ ਮੈਨੂੰ ਫਰਕ ਪੈਂਦਾ। ਤੀਜੀ ਗੱਲ ਇਹ ਸੀ ਵੀ ਉਹ ਕਿਉਂ ਗਿਆ, ਮੈਂ ਕਿਉਂ ਇਹ ਪੋਲੀਟਿਕਸ ਦੇ ਵਿੱਚ ਕਿਉਂ ਆਇਆ। 3 ਸਾਲ ਹੋ ਗਏ, 4 ਸਾਲ ਹੋ ਗਏ, ਪਹਿਲਾ ਗਾਣਾ ਮੇਰਾ ਇਹ ਆਇਆ ਸੀ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਜਦੇ, ਜੱਟ ਉਸ ਪਿੰਡ ਨੂੰ ਬਿਲੋਂਗ ਕਰਦਾ ਸ਼ੁਰੂ ਤੋਂ, ਪਿੰਡ ਮਾਨਸਾ ਏਰੀਆ ਗਾਣਿਆਂ 'ਚ ਕਹਿ ਕੇ ਯਾਰ ਕੋਈ ਇੰਪਰੂਵਮੈਂਟ ਨਹੀਂ ਹੁੰਦੀ, ਠੀਕ ਹੈ। ਨਾਮ ਬਹੁਤ ਬਣ ਗਿਆ ਬਾਬੇ ਦੀ ਕਿਰਪਾ ਨਾਲ, ਦੁਨੀਆ ਜਾਣਦੀ ਹੈ। ਪਹਿਲਾਂ ਕਾਲਜ 'ਚ ਜਾਂਦੇ ਹੁੰਦੇ ਸੀ, ਕਿਸੇ ਨੂੰ ਪਤਾ ਤੱਕ ਨਹੀਂ ਸੀ ਹੁੰਦਾ ਵੀ ਮਾਨਸਾ ਕਿੱਥੇ ਹੈ, ਕੁਛ ਨਹੀਂ। ਪਰ ਯਾਰ ਜੇ ਤੁਹਾਡਾ ਨਾਮ ਹੈ, ਸਾਰਾ ਕੁਛ ਤੁਹਾਡੇ ਨਾਮ ਦਾ, ਨਾਮ ਤਾਂ ਸਾਰੀ 100 ਕਲਾਕਾਰ ਹੋਰ ਹੈ ਜਿਨ੍ਹਾਂ ਦੇ ਅੱਜ ਸ਼ੋਅ ਲੱਗਦੇ ਨੇ, ਗਾਣੇ ਚੱਲਦੇ ਨੇ, ਅਗਲਾ ਕਹਿੰਦਾ ਯਾਰ ਮੈਂ ਕੀ ਲੈਣਾ, ਠੀਕ ਹੈ, ਜੋ ਹੋਊਗਾ ਠੀਕ ਹੈ, ਮੈਂ ਕਰ ਲੂੰਗਾ ਬਸ, ਠੀਕ ਹੈ ਨਾ, ਮੈਂ ਆਪਦੇ 4 ਪੈਸੇ ਇਕੱਠੇ ਕਰਦਾ, ਮੈਂ ਆਪਦੇ ਪਰਿਵਾਰ ਬਾਰੇ ਸੋਚਿਆ, ਮੈਂ ਬਾਕੀ ਸਾਰਾ ਕੁਛ ਜਾਵੇ ਖੂਹ ਖਾਤੇ 'ਚ, ਮੈਂ ਕੀ ਲੈਣਾ, ਠੀਕ ਹੈ। ਮੈਂ ਵੀ ਉਹਨਾਂ ਵਾਂਗੂ ਰਹਿ ਸਕਦਾ ਸੀ, ਮੈਂ ਪਿੰਡ 'ਚ, ਮੈਂ ਪਿੰਡ 'ਚ ਕੀ ਰਹਿਣਾ ਯਾਰ, ਮੈਂ ਉੱਥੇ ਜਾਣਾ, ਠੀਕ ਹੈ, ਮੈਂ ਖੇਤੀ ਕਿਉਂ ਕਰਾਂ, ਮੈਂ ਆਪਦੇ ਲੋਕਾਂ 'ਚ ਕਿਉਂ ਰਹਾਂ। ਇਸ ਤਰ੍ਹਾਂ ਕਿਸੇ ਕਿਸੇ ਬੰਦੇ 'ਚ ਕੁਆਲਿਟੀਆਂ ਹੁੰਦੀਆਂ ਨੇ ਅਤੇ ਉਹ ਇਸ ਚੀਜ਼ ਨੂੰ ਨਿਭਾਉਣਾ ਜਾਣਦਾ, ਠੀਕ ਹੈ। ਜੇ ਮੈਂ ਉੱਥੇ ਰਹਿ ਰਿਹਾ ਤਾਂ ਮੈਂ ਉੱਥੋਂ ਦੇ ਲੋਕਾਂ ਨਾਲ ਖੜ੍ਹਨਾ ਵੀ ਜਾਣਦਾ, ਠੀਕ ਹੈ ਨਾ। ਸਾਡੇ ਇਲਾਕੇ ਦੇ ਹਾਲਾਤ ਕੈਂਸਰ ਬੈਲਟ ਕਹਿੰਦੇ ਸਾਨੂੰ, ਠੀਕ ਹੈ। 2012 ਦੇ ਵਿੱਚ ਪਲੱਸ 2 ਕਰਕੇ ਜਦੋਂ ਪੜ੍ਹਨ ਗਿਆ, ਸਾਡਾ ਕੋਈ ਕਾਲਜ ਨਹੀਂ, ਲੁਧਿਆਣੇ ਪੜ੍ਹਨਾ ਪਿਆ, ਠੀਕ ਹੈ, ਫਿਰ ਬਾਹਰ ਜਾਣਾ ਪਿਆ, ਜੇ ਸਾਰੇ ਉੱਥੇ ਓਪਰਚੁਨਿਟੀ ਹੋਣ, ਇਕੱਲੇ ਗਾਣੇ 'ਚ ਨਾਮ ਲੈਣ ਨਾਲ ਹਲਕਾ ਨਹੀਂ ਉੱਚਾ ਹੁੰਦਾ ਹੁੰਦਾ। ਬਾਕੀ ਮੇਰੇ 'ਤੇ ਤਾਂ ਇਲਜ਼ਾਮ ਸਾਰੇ ਕਿਤੇ ਕਹੀ ਜਾਂਦੇ ਰਹਿੰਦੇ ਨੇ ਵੀ ਤੂੰ ਐਂ ਕਰਤਾ, ਤੂੰ ਐਂ ਕਰਤਾ। ਮਿੱਤਰ ਗਾਲਾਂ ਕੱਢਣੀ ਕੋਈ ਇਸ਼ੂ ਨਹੀਂ ਹੈਗਾ, ਮੈਨੂੰ ਮਾੜਾ ਚੰਗਾ ਕਹਿਣਾ ਨਾ ਮੈਨੂੰ ਉਸ ਚੀਜ਼ ਨਾਲ, ਮੇਰੀ ਕਿਸਮਤ ਹੈ ਇਹ, ਠੀਕ ਹੈ। ਮੇਰੀ ਕਿਸਮਤ ਦੇ ਵਿੱਚ ਵਡਿਆਈ ਵੀ ਲਿਖੀ ਹੈ, ਮੇਰੀ ਕਿਸਮਤ ਦੇ ਵਿੱਚ ਸਾਰਾ ਕੁਛ ਲਿਖਿਆ ਹੋਇਆ ਹੈ ਨਾ। ਸੋ ਇਹ ਚੀਜ਼ਾਂ ਮੇਰੇ ਨਾਲ ਵੀ ਹੋ ਸਕਦੀਆਂ ਸੀ, ਹੈ ਨਾ, ਮੇਰੇ ਨਾਲ ਹੋ ਵੀ ਰਹੀਆਂ ਨੇ, ਅਤੇ ਵੀ ਇਹਨਾਂ ਚੀਜ਼ਾਂ ਦਾ ਮੈਨੂੰ ਕੋਈ ਫਰਕ ਨਹੀਂ ਹੈਗਾ, ਕਿਉਂਕਿ ਮੈਨੂੰ ਪਤਾ ਵੀ ਮੈਂ ਸਾਫ ਦਿਲ ਨਾਲ, ਤਰੀਕੇ ਨਾਲ, ਹੈ ਨਾ, ਆਪਣੇ ਉਸ ਹਿਸਾਬ ਕਿਤਾਬ ਨਾਲ ਚੱਲ ਰਿਹਾ ਜਿਹੜੇ ਦਾ ਮੈਨੂੰ ਪਤਾ ਵੀ ਮੈਂ ਕਰਨਾ ਕੀ ਹੈ ਕੀ ਨਹੀਂ ਕਰਨਾ। ਅਤੇ ਨਾਲੇ ਯਾਰ ਮੈਨੂੰ ਇੱਕ ਗੱਲ ਦੱਸੋ ਵੀ ਸੋਸ਼ਲ ਮੀਡੀਆ 'ਤੇ ਬੋਲ ਕੇ ਸਾਰਾ ਕੁਛ ਕਰਕੇ ਕੀ ਸੁਧਾਰ ਹੋ ਜੂ ਕਿਸੇ ਚੀਜ਼ ਦਾ? ਨਹੀਂ ਹੁੰਦਾ ਬਾਈ,
ਠੀਕ ਹੈ ਨਾ, ਅਤੇ ਨਾਲੇ ਜਿਹੜੀਆਂ ਜਿਹੜੀਆਂ ਤੁਸੀਂ ਪਾਰਟੀਆਂ ਨੇ ਤੁਸੀਂ ਇਹ ਕਿਉਂ ਜੁਆਇਨ ਕੀਤੀ, ਉਹ ਕਿਉਂ ਜੁਆਇਨ ਕੀਤੀ, ਅਤੇ ਤੁਸੀਂ ਜ਼ਿਆਦਾ ਦੂਜੀਆਂ ਕਿਹੜੀਆਂ ਨੇ ਉਹਨਾਂ 'ਚੋਂ, ਉਹਨਾਂ 'ਚੋਂ ਜੁਆਇਨ ਕਰ ਲੈਂਦੇ, ਮੈਨੂੰ ਦੱਸ ਦਿਓ। ਫਿਰ ਜੇ ਉਹਨਾਂ ਨੂੰ ਜੁਆਇਨ ਕਰ ਲੈਣਾ ਫਿਰ ਤੁਸੀਂ ਉਹਨਾਂ ਨੂੰ ਕਹਿਣਾ ਯਾਰ ਇਹ ਤਾਂ ਮਾੜੀ ਹੈ, ਇਹ ਤਾਂ ਇਹ ਫਲਾਣਾ ਧਮਕਾ ਹੈ ਨਾ। ਅਤੇ ਜਦੋਂ ਤੁਸੀਂ ਇੱਥੇ ਰਹਿੰਦੇ ਉਹਨਾਂ ਉਦੋਂ ਤੱਕ ਤੁਹਾਨੂੰ ਇਹ ਲੱਗਦਾ ਹੁੰਦਾ ਵੀ ਯਾਰ ਇਹ ਤਾਂ ਦੂਰ ਆ। ਹੁਣ ਕਈ ਮੇਰੇ ਭਰਾ ਨੇ ਬਾਹਰੋਂ ਕਹੀ ਜਾਂਦੇ ਨੇ ਵੀ ਯਾਰ ਫੁੱਦੂ ਸਰਕਾਰਾਂ ਨੇ, ਇਹ ਫਲਾਨਾ ਨੇ, ਇਹ ਧਮਕਾ ਨੇ, ਇਹ ਯੇ ਨੇ। ਭਾਈ ਯਾਰ ਫਿਰ ਸੋਸ਼ਲ ਮੀਡੀਆ 'ਤੇ ਬੋਲ ਕੇ ਕੀ ਹੋਜੂ? ਜੇ ਸਰਕਾਰਾਂ ਸਿਸਟਮ ਬਦਲਣਾ, ਪਹਿਲਾਂ ਬੀ ਦਾ ਪਾਰਟ ਆਫ ਦਾ ਸਿਸਟਮ, ਸਿਸਟਮ 'ਚ ਆਓ, ਹਿੰਮਤ ਰੱਖੋ ਬਦਲਣ ਦੀ, ਲੀਗਲੀ ਜਾਣ ਲੀਗਲੀ ਜਾ ਕੇ ਉਸ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ ਕਿ ਇੰਟਰਨੈਟ 'ਤੇ ਬੋਲ ਕੇ ਵੀ ਐਂ ਫਲਾਨਾ ਜੀ ਇਹਦਾ ਧਮਕਿਆ ਜੀ, ਜੇ ਉੱਧਰ ਜਾ ਵੜਿਆ ਤਾਂ ਫਲਾਨਾ ਉੱਧਰ, ਆਪ ਤੁਸੀਂ ਜੋ ਮਰਜ਼ੀ ਕਰੋ ਹੈ ਨਾ। ਸਮਾਰਟਫੋਨਾਂ ਪਿੱਛੇ ਵੋਟਾਂ ਪਾਓ ਹੈ ਨਾ, ਹੋਰ ਚੀਜ਼ਾਂ ਪਿੱਛੇ ਵੋਟਾਂ ਪਾਓ, ਦਾਰੂ ਪਿੱਛੇ ਵੋਟਾਂ ਪਾਓ, ਜਦੋਂ ਦੂਜੇ ਨੇ ਪਾ ਲਿਆ ਤਾਂ ਹਾਂ ਬਈ ਉਹ ਸਾਂ ਵੀ ਪੁੱਛ ਕੇ ਲਵੇ, ਐਂ ਨਹੀਂ ਹੁੰਦਾ ਮੇਰਾ ਵੀਰ। ਠੀਕ ਹੈ, ਜਦੋਂ ਕੋਈ ਬੰਦਾ ਰੇਸ 'ਚ ਚੱਲਦਾ ਨਾ ਵੱਡੀ 'ਚ, ਤਾਂ ਲੋਕ ਉਹ ਤੋਂ ਐਕਸਪੈਕਟ ਕਰਦੇ ਨੇ ਵੀ ਹਾਂ ਯਾਰ ਜੇ ਇਹ ਬੰਦਾ ਇਹਦਾ ਨਾਮ ਹੈ ਤਾਂ ਇਹ ਤੋਂ ਯਾਰ ਕੋਈ ਫਾਇਦਾ ਲਿਆ ਜਾਵੇ, ਕੁਛ ਨਾ ਕੁਛ ਚੰਗਾ ਕੀਤਾ ਜਾਵੇ ਹੈ ਨਾ, ਵੀ ਇਹਦਾ ਨਾਮ ਲੈ ਕੇ ਖੋਰੇ ਇਹਨੂੰ ਜਾਣਦੇ ਹੋਣਗੇ ਲੋਕ ਯਾਰ ਵੀ ਆਪਾਂ ਇਹ ਤੋਂ ਕੰਮ ਕਰਾ ਲਈਏ। ਠੀਕ ਹੈ, ਅਤੇ ਬਹੁਤ ਇਹ ਮੇਰੀ ਕੋਈ ਇਕੱਲੇ ਨਹੀਂ, ਕੋਈ ਫੇਮ ਦਾ ਮੇਰੇ ਕੋਲ ਕੋਈ ਪੈਸੇ ਦੀ ਕਮੀ ਨਹੀਂ, ਕੋਈ ਅੱਜ ਫੇਮ ਦੀ ਕਮੀ ਨਹੀਂ, ਅੱਜ ਮੈਂ ਆਮਦਾ ਟੋਪ ਆਫ ਮਾਈ ਕਰੀਅਰ। ਠੀਕ ਹੈ ਨਾ, ਮੋਸਟ ਸਟ੍ਰੀਮਡ ਆਰਟਿਸਟ, ਕੱਲ੍ਹ ਵੀ ਦੇਖਿਆ ਤੁਸੀਂ, ਤੁਹਾਡੇ ਪਿਆਰ ਨਾਲ ਇੰਨਾ ਸਾਰਾ ਕੁਛ ਮਿਲਿਆ ਹੋਇਆ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਠੀਕ ਹੈ, ਜੇ ਫਿਰ ਵੀ ਕੁਛ ਕਰ ਰਹੇ ਹਾਂ ਤਾਂ ਉਹਦੇ ਪਿੱਛੇ ਕੋਈ ਰੀਜ਼ਨ ਹੈ। ਠੀਕ ਹੈ, ਮੈਨੂੰ ਕੋਈ MLA ਕੌਣ ਨਾਲ, MLA ਨਾਲ ਦੂਣਾ ਤੀਣਾ ਤੋਂ ਸਵਾ MLA ਸਿਰਫ ਇੱਕ ਹਲਕੇ ਦਾ ਹੁੰਦਾ। ਠੀਕ ਹੈ, ਅਤੇ ਮੈਂ ਸਾਰੀ ਦੁਨੀਆ ਇੰਨਾ ਪਿਆਰ ਕਰਦੇ ਜਿੱਥੇ ਜਾਂਦੇ ਹਾਂ ਹੈ ਨਾ, ਲੋਕ ਪੈਰਾਂ ਥੱਲੇ ਹੱਥ ਦਿੰਦੇ ਨੇ ਹੈ ਨਾ, ਇੰਨਾ ਮਾਣ ਸਤਿਕਾਰ ਦਿੰਦੇ ਨੇ। ਸੋ ਇਹੋ ਜਿਹੀਆਂ ਚੀਜ਼ਾਂ ਮੇਰਾ ਵੀਰ, ਨੈਗੇਟਿਵਿਟੀ ਕਰਨੀ ਹੈ ਜੀ ਸਦਕੇ ਕਰੋ, ਪਰ ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਵੀ ਜੇ ਤੁਸੀਂ ਇਹੀ ਚੀਜ਼ ਦਾ ਮਾਹੌਲ ਬਣਾਈ ਰੱਖਿਆ ਨਾ ਵੀ ਫਲਾਨਾ ਗਿਆ ਯਾਰ ਫਲਾਨੇ ਨੂੰ ਫੜ ਲਓ, ਫਲਾਨਾ ਗਿਆ ਫਲਾਨੇ ਨੂੰ ਫੜ ਲਓ, ਕਿਸੇ ਬੰਦੇ ਨੇ ਹਿੰਮਤ ਨਹੀਂ ਕਰਨੀ ਇਸ ਚੀਜ਼ ਦੇ ਵਿੱਚ ਆਉਣ ਦੀ। ਠੀਕ ਹੈ, ਜੇ ਮੈਂ ਅੱਜ ਜੁਆਇਨ ਕਰਿਆ ਤਾਂ ਮੈਂ ਸਾਰਿਆਂ ਨੂੰ ਕਹਿਣਾ ਵੀ ਆਓ ਯਾਰ, ਕੋਈ ਵੀ ਪਾਰਟੀ ਜੁਆਇਨ ਕਰੋ, ਆਓ ਚੰਗੇ ਬੰਦੇ ਆਓ ਤਾਂ ਸਹੀ, ਇਕੱਲੇ ਮਾੜਿਆਂ ਨੂੰ ਨਿੰਦ ਕੇ ਚੰਗਾ ਥੋੜ੍ਹੀ ਬਣਿਆ ਜਾਂਦਾ, ਮਾੜਿਆਂ ਨਾਲ ਖਹਿ ਕੇ ਉਹਨਾਂ ਨੂੰ ਸਿਸਟਮ 'ਚੋਂ ਰਿਮੂਵ ਕਰਕੇ ਫਿਰ ਚੰਗਾ ਬਣਾਇਆ ਜਾਂਦਾ। ਠੀਕ ਹੈ ਨਾ, ਆਪਾਂ ਇੱਥੇ ਜਾ ਕੇ ਈਜ਼ਲੀ ਕਹਿ ਜਾਂਦੇ ਹਾਂ, ਬਾਹਰ ਬੈਠੇ ਲੋਕ ਕਹੀ ਜਾਂਦੇ ਨੇ ਵੀ ਯਾਰ ਇਹ ਤਾਂ ਜੀ ਫਲਾਨੇ ਨੇ ਤਾਂ ਧਮਕੇ ਨੇ ਤਾਂ ਗਦਾਰ ਨਿਕਲ ਗਏ, ਗਦਾਰ ਸ਼ਬਦ ਦੀ ਵੀਰੇ ਪਰਿਭਾਸ਼ਾ ਸਮਝ ਕੇ ਆਓ ਮੇਰਾ ਵੀਰ। ਅਤੇ ਜੇ ਆਪਾਂ ਗਦਾਰਾਂ ਦੀ ਲਿਸਟ ਖੋਲ੍ਹਣ ਲੱਗ ਜਾਈਏ ਤਾਂ ਤੁਹਾਨੂੰ ਮੈਂ ਕਹਿੰਦਾ ਤੁਹਾਡੇ ਤੋਂ ਸਹਿ ਨਹੀਂ ਹੋਣਾ, ਦੇਖ ਨਹੀਂ ਹੋਣਾ ਵੀ ਕੌਣ ਕੌਣ ਗਦਾਰ ਹੈ ਇੱਥੇ। ਠੀਕ ਹੈ ਨਾ, ਜਿਹੜੀਆਂ ਜਿਹੜੇ ਲੋਕ ਪੰਥ ਘਕਾਉਂਦੇ ਸੀ ਉਹ ਲੋਕ ਉੱਥੇ ਅੱਤਵਾਦੀ ਕਹਿ ਕੇ ਨਿਕਲੇ ਨੇ। ਠੀਕ ਹੈ ਨਾ, ਕਿੰਨੇ ਸਾਲ ਹੋ ਗਏ ਜਿਹੜੇ ਬੰਦੇ ਨੇ ਇਸ ਚੀਜ਼ 'ਤੇ ਰਾਜਨੀਤੀ ਕੀਤੀ ਹੈ, ਰੋਟੀਆਂ ਖਾਧੀਆਂ ਨੇ, ਸਭ ਤੋਂ ਵੱਡੇ ਗਦਾਰ ਉਹ ਨੇ। ਠੀਕ ਹੈ ਨਾ, ਮੈਂ ਕਿਸੇ ਦੀ ਉਹ ਨਹੀਂ, ਕਿਸੇ ਨੂੰ ਮੈਂ ਖਿਲਾਫ ਨਹੀਂ ਕਹਿ ਰਿਹਾ, ਕਿਸੇ ਦੇ ਮੈਂ ਹੱਕ 'ਚ ਨਹੀਂ ਜਾ ਰਿਹਾ, ਪਰ ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਵੀ ਪਹਿਲਾਂ ਜਾ ਕੇ ਕਲੀਅਰ ਯੋਰ ਫੈਕਟਸ, ਹਿਸਟਰੀ ਪੜ੍ਹੋ ਜਾ ਕੇ। ਠੀਕ ਹੈ ਨਾ, ਅਤੇ ਦੂਜੀ ਗੱਲ ਅਸੀਂ ਇਸ ਸਿਸਟਮ ਦੇ ਵਿੱਚ ਕਿਉਂ ਆਏ ਹਾਂ ਕਿ ਇਹ ਦੁਬਾਰੇ ਕਦੇ ਇਹ ਚੀਜ਼ਾਂ ਨਾ ਹੋਣ। ਠੀਕ ਹੈ, ਜੇ ਕੁਛ ਚੰਗੇ ਬੰਦੇ ਹੋਣ ਉਸ ਚੀਜ਼ਾਂ ਨੂੰ ਰੋਕ ਸਕਣ, ਠੀਕ ਹੈ, ਅਤੇ ਉਹ ਚੰਗਿਆਂ ਦੇ ਵਿੱਚੋਂ ਤੁਸੀਂ ਵੀ ਆ ਸਕਦੇ ਹੋ। ਆਓ ਤੁਸੀਂ, ਸਿਸਟਮ ਕਲੀਅਰ ਕਰੀਏ, ਸਾਫ਼ ਕਰੀਏ, ਖੜੋ ਵੋਟਾਂ ਦੇ ਵਿੱਚ, ਇਲੈਕਟ ਹੋਵੋ, ਵਿਧਾਨ ਸਭਾ 'ਚ ਜਾਓ, ਵਿਧਾਨ ਸਭਾ 'ਚ ਜਾ ਕੇ ਗੱਲ ਕਰੋ ਵੀ ਭਾਈ ਆਹ ਸਾਡਾ ਮੁੱਦਾ, ਸਾਡਾ ਹੱਕ ਹੈ, ਕਰੋ ਹੱਲ। ਠੀਕ ਹੈ ਨਾ, ਬੋਤਲ ਲੈ ਕੇ ਵੋਟ ਪਾਉਣ ਨਾਲ ਸਮਾਜ ਨਹੀਂ ਸੁਧਰਦਾ ਵੀਰੇ, ਨਾ ਹੀ ਸੋਸ਼ਲ ਮੀਡੀਆ 'ਤੇ ਗਾਲਾਂ ਕੱਢਣ ਨਾਲ ਸੁਧਰਦਾ, ਅਤੇ ਨਾ ਹੀ ਉਹਨਾਂ ਬੰਦਿਆਂ ਨੂੰ ਤੁੰਨ ਕੇ ਸੁਧਰਦਾ ਜਿਹੜੇ ਇਸ ਚੀਜ਼ ਦਾ ਉੱਦਾ ਕਰਦੇ ਨੇ। ਠੀਕ ਹੈ, ਕਲਾਕਾਰ ਯਾਰ ਹੋਰ 20-30 ਨੇ ਜਿਨ੍ਹਾਂ ਦੇ 100-100 ਮਿਲੀਅਨ ਗਾਣੇ ਜਾਂਦੇ, ਉਹ ਕਿਉਂ ਨਹੀਂ ਆਉਂਦੇ? ਅਗਲਾ ਕਹਿੰਦਾ ਯਾਰ ਮੈਂ ਕੀ ਲੈਣਾ। ਜੇ ਕੋਈ ਬੰਦਾ ਆਉਂਦਾ ਤਾਂ ਉਹਨੂੰ ਇਸ ਤਰੀਕੇ ਨਾਲ ਨਾ ਦੇਖਿਆ ਕਰੋ ਵੀ ਇਹਨੂੰ ਕੋਈ ਫੇਮ ਦੀ ਲੋੜ ਆ ਜਾਂ ਕੁਛ ਹੋਰ ਲੋੜ ਆ, ਫਲਾਨੇ ਥੱਲੇ ਲੱਗ ਗਿਆ, ਧਮਕੇ ਥੱਲੇ ਲੱਗ ਗਿਆ, ਥੱਲੇ ਮੈਂ ਤਾਂ ਪਰਮਾਤਮਾ 'ਚ ਲੱਗਿਆ ਹੋਇਆ ਮੇਰਾ ਵੀਰ। ਠੀਕ ਹੈ, ਉਸ ਦੇ ਮੇਰੇ 'ਤੇ ਉਸ ਨੇ ਮੈਨੂੰ ਇਹ ਵਿਧੀ ਬਣਾਈ ਹੈ ਵੀ ਮੈਂ ਜਾ ਰਿਹਾ। ਠੀਕ ਹੈ, ਮੈਂ ਆਪਦੇ ਲੋਕਾਂ ਵਾਸਤੇ ਕੁਛ ਨਾ ਕੁਛ ਕਰਨਾ, ਇਕੱਲਾ ਗਾਣਿਆਂ ਦੇ ਵਿੱਚ ਕਹਿ ਕੇ ਵੀ ਸਾਡਾ ਪਿੰਡ ਹੈ, ਸਾਡਾ ਮਾਨਸਾ, ਉਹ ਗੱਲ ਨਹੀਂ ਬਣਦੀ ਮੇਰਾ ਭਰਾ। ਠੀਕ ਹੈ ਨਾ, ਇੱਥੇ ਹਰੇਕ ਬੰਦਾ ਕੋਸ਼ਿਸ਼ ਕਰਦਾ, ਮੇਰੀ ਮੈਨੂੰ ਪਰਮਾਤਮਾ ਨੇ, ਹਰੇਕ ਕੋਲ ਫੇਮ ਆਉਂਦੀ, ਹਰੇਕ ਨੇ ਫੇਮ ਆਪਦੇ ਟੱਬਰ ਵਾਸਤੇ ਵਰਤੀ, ਆਪਦੇ ਪਰਿਵਾਰ ਵਾਸਤੇ ਵਰਤੀ। ਜੇ ਮੈਂ ਆਪਣੀ ਕਮਾਈ 'ਚੋਂ ਕੁਛ ਹਿੱਸਾ ਉੱਧਰ ਵਰਤਣਾ ਚਾਹੁੰਦਾ ਤਾਂ ਮੈਨੂੰ ਵਰਤ ਲੈਣ ਦਿਓ। ਬਾਕੀ ਜੇ ਕੋਈ ਕੁਸ਼ਚਨ ਤੁਹਾਡੇ ਦਿਮਾਗ ਦੇ ਵਿੱਚ ਹੋਇਆ, ਐਨੀ ਟਾਈਮ, ਐਨੀ ਵੇਅਰ, ਜਿੱਥੇ ਮਰਜ਼ੀ ਖੜਾ ਕੇ ਪੁੱਛ ਲਓ। ਹਾਂ, ਕੱਲ੍ਹ ਨੂੰ ਸਰਕਾਰ ਬਣਦੀ ਹੈ, ਮੈਂ ਬਣ ਕੇ ਮਤਲਬ ਕੁਛ ਨਾ ਕਰਿਆ, ਫਿਰ ਤੁਹਾਡੀਆਂ ਗੱਲਾਂ ਸਿਰ ਮੱਥੇ ਬਈ ਹੈ ਨਾ। ਠੀਕ ਹੈ, ਵੀ ਬਾਕੀ ਗੱਲਾਂ ਦਾ ਜਵਾਬ ਤਾਂ ਮੈਂ ਬਹਿਸ ਤਾਂ ਮੈਂ ਸਕਦਾ ਹੀ ਨਹੀਂ ਕਿਸੇ ਚੀਜ਼ ਦੇ ਵਿੱਚ ਵੀ, ਜਾਂ ਬਹਿਸ ਸਹੀ ਜਾਂਦਾ। ਮੈਂ ਕਹਿੰਦਾ ਵੀ ਤੁਹਾਨੂੰ ਕੁਛ ਲੱਗਦਾ ਵੀ ਹੈ ਜਾਂ ਕੁਛ ਇੱਦਾਂ, ਆਓ ਬੈਠੋ ਮੇਰੇ ਨਾਲ ਗੱਲ ਕਰੋ ਹੈ ਨਾ। ਸੋ ਮੇਰਾ ਵੀਰ, ਇੱਥੇ
सारे बंदे चंगा चाहुंदे ने, सुधार चाहुंदे ने, ठीक है ना। कोई बंदा जे कोई चंगी चीज़ करने की कोशिश करता, यार हुण तुसीं ये ना करया करो भी हाँ यार ये तो फलाना हो गया, धिमका हो गया, तां गद्दार हो गया, ठीक है ना। मैं उही तुहानूं क्वेश्चन ये इसे करके पिछे भी 3 साल तुसीं सरकार बनाई, तुहाडा तुसीं दसो गद्दार हैगे हो कि नहीं हैगे। मैं तां कल ज्वाइन कीते, चलो मैं तां गद्दार हाँ, ठीक है। ये हल नहीं हैगा इस चीज़ का। घट्टो घट जे तुसीं कुछ आप नहीं करना तां किसे बारे कुछ जो कर रहे हैं उन्होंने कर लैन दो, उन्होंने ना रोको। नहीं तो किसी ने हिम्मत ही नहीं करनी इधर आने की। अगला कहता यार मेरे 4 पैसे बनते हैं, इकट्ठे करके शो लाना है, पैसे फट के अपने घर जाव, अपनी जिंदगी के नज़ारे लाव, मैं की लैना इन्हों तो, ठीक है। आपके कमां जो कि पहला भी सीगे करवा लेंगे सी, ठीक है। जे कुछ करने की कोशिश की है तो है ना, पॉजिटिव रखिया करो सारा कुछ। बाकी कोई दूजी गल मैं जो लाइव होया, मैं किसी न किसी को कुछ ये कहने की कोई यानी कि मैं और पॉजिटिविटी करने की ज कुछ होर ज सफाई देने वास्ते नहीं होया। मेरा एक परिवार है, मैं सिर्फ उन्होंने गल करने वास्ते लाइव होया ना। मेरे इसलिए कोई कोई बड़ा रीजन है भी जब मैं कोई मैनू कोई हो चाहिए भी जब मैं कोई तुम ये कह दोगे भी गद्दार कह दोगे गद्दार ज ना ज कुछ माड़ा कह दोगे, मैंने मेरे परमात्मा पता है, मेरे लोगों को पता है, मेरे पिंड जाके पुछो लोगों भी वो कहने कुछ ने, ठीक है भरा। अभी आपके लोगों जितों उठे जितों रोटी खाधी जितों पले बड़े हुए हैं असं वो आपके उपर चकने, ठीक है ना। इतने गल्ला करके सोशल मीडिया से मैं कह रहा वो फलाने तो भैं वो है धमक है कह सकता, ठीक है। पर जिन्या चीज़ा हुई ने जिंदगी करके दिखाया, ठीक है। फलॉप होकर भी जा सकता सी, फलॉप होकर भी हूँ इधरों गाने चलो हट के चलो हूँ इधरों पार्टी मार लीए, पार्टी मार देना चो नहीं है उसताद। जड़िया चीज़ा गलत हुई ने वो पहला भी गलत कह ठोक के कह तो अगे भी गलत कह देना भी यार ठोक के गलत है, चाहे जो मर्जी हो, ठीक है ना। बाकी मैं यही चीज़ अपना कोशिश करूँगा कुछ ना कुछ चंगा करन दी। बाकी कोई दिक्कत वाली गल नहीं, मेरा भी थोड़ी जो भी है सिर मत्थे है। हाँ सत श्री अकाल।